ਹਮੇਸ਼ਾ ਸੱਚ ਦੀ ਜਿੱਤ ਹੁੰਦੀ ਹੈ ਔਰ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਪ੍ਰੈਕਟੀਕਲ ਤਜਰਬਾ ਵੀ ਹੈ ਸਾਰਿਆਂ ਦਾ ਲਾਈਫ ਦੇ ਵਿੱਚ ਵੀ ਆਖਰ ਜਦ ਰਿਜ਼ਲਟ ਨਿਕਲਣਾ ਤਾਂ ਉਹ ਰਿਜ਼ਲਟ ਉਹੀ ਨਿਕਲਣਾ ਜੋ ਸੱਚ ਹੈ। ਤਾਂ ਇੱਕ ਜਿਹੜੀ ਸੱਚ ਨੂੰ ਅਗਰ ਆਪਾਂ ਸੱਚ ਬੋਲਦੇ ਹਾਂ ਤਾਂ ਕੋਈ ਆਪਾਂ ਨੂੰ ਫੈਬਰੀਕੇਸ਼ਨ ਕਰਨ ਦੀ ਕੋਈ ਗੱਲ ਬਣਾਉਣ ਦੀ ਲੋੜ ਹੀ ਨਹੀਂ ਪੈਣੀ। ਜੇ ਝੂਠ ਬੋਲਦੇ ਹਾਂ ਤਾਂ ਉਹ ਝੂਠ ਨੂੰ ਠੀਕ ਕਰਨ ਵਾਸਤੇ ਆਪਾਂ ਨੂੰ 100 ਕਹਾਣੀਆਂ ਪਾਉਣੀਆਂ ਪੈਂਦੀਆਂ ਨੇ। ਇਸ ਕਰਕੇ ਬੱਚਿਓ ਸਾਡੀ ਵੀ ਇਹੀ ਸਿੱਖਿਆ ਹੈ ਵੀ ਆਪਾਂ ਲਾਈਫ ਦੇ ਵਿੱਚ ਅੱਗੇ ਵਧਣਾ ਔਰ ਸੱਚ ਬੋਲ ਕੇ ਵਧਣਾ, ਮਿਹਨਤ ਕਰਕੇ ਵਧਣਾ। ਇਹੀ ਅੱਜ ਦੀ ਤੁਹਾਨੂੰ ਜ਼ਿਆਦਾ ਐਡਵਾਈਸ ਹੈ। ਇੱਕ ਬੱਚਾ ਜੀ ਹੁਣ ਆਪਣਾ ਕਵਿਤਾ ਸੁਣਾਏਗਾ ਅਤੇ ਸਾਰੀ ਰਿਕੁਐਸਟ ਹੈ ਵੀ ਬੜੇ ਧਿਆਨ ਨਾਲ ਸੁਣੋ। ਕਿਆ ਨਾਮ ਆਪਣਾ? ਗੌਰੀ। ਗੌਰੀ ਸੁਣਾਏਗਾ, ਗੋਲਡੀ ਗੋਲਡੀ ਸੁਣਾਏਗਾ। ਸੁਣਾ ਵੀ ਦੇਣੀ ਹੈ। ਚਲੋ ਸਾਡੇ ਜੀ ਚੀਫ ਗੈਸਟ ਅੱਜ ਦੇ ਨੀਰਜ ਸ਼ਰਮਾ ਜੀ ਲੁਧਿਆਣੇ ਤੋਂ, ਉਹ ਅੱਜ ਆ ਰਹੇ ਨੇ ਸਾਡੇ ਵਿੱਚ। ਆਓ ਸਰ, ਆਓ ਨੀਰਜ ਸ਼ਰਮਾ ਜੀ, ਆਓ ਜੀ, ਆਓ ਜੀ। ਸਬਜ਼ੀ ਮੰਡੀ ਵੀ ਹੈ, ਸਾਡੇ ਚੀਫ ਗੈਸਟ ਦਾ ਸਾਥੀ ਹੈ ਜੀ ਸਰਦਾਰ ਸਾਹਿਬ, ਅਸੀਂ ਉਹਨਾਂ ਦਾ ਵੀ ਬਹੁਤ ਸਵਾਗਤ ਕਰਦੇ ਹਾਂ। ਗੋਤੀ ਜਰਾ ਬੇਟੇ, ਆਨਰੇਬਲ ਪ੍ਰੈਜ਼ੀਡੈਂਟ ਪੰਜਾਬ ਖੱਤਰੀ ਚੇਤਨਾ ਮੰਚ ਚੈਰੀਟੇਬਲ ਟਰੱਸਟ, ਅਵਰ ਸੀਨੀਅਰ ਪੈਨਲ ਮੰਡਲਾ ਸਾਹੀ ਜੀ, ਅੱਜ ਚੀਫ ਗੈਸਟ ਸਾਡੇ ਸ਼ਰਮਾ ਜੀ, ਮੈਂ ਪੰਜਾਬ ਖੱਤਰੀ ਚੇਤਨਾ ਮੰਚ ਤੁਹਾਨੂੰ ਸਾਰੇ ਸਾਡੇ ਮੈਂਬਰ ਦੇ ਬੱਚੇ ਔਰ ਹੋਰ ਵੀ ਜਿਹੜੇ ਮੈਂਬਰ ਸਾਡੇ ਆਏ ਸਭ ਦਾ ਵੈਲਕਮ ਕਰਦਾ ਜੀ ਆਇਆ ਕਹਿੰਦਾ। ਪਾਰਟੀਕੁਲਰਲੀ ਅੱਜ ਸਾਡੇ ਵਿੱਚ ਜਿਹੜੇ ਮੈਂਬਰ ਨੇ, ਮੈਂ ਉਹਨਾਂ ਦਾ ਨਾਮ ਪੜ੍ਹ ਰਿਹਾ ਅਤੇ ਉਹਨਾਂ ਦਾ ਬਹੁਤ ਹੀ ਕੱਢਿਆ ਔਰ ਇਸ ਫੰਕਸ਼ਨ ਨੂੰ ਕਰਨ ਦੀ ਕੋਸ਼ਿਸ਼ ਕੀਤੀ ਹੈ। ਰਾਜਕੁਮਾਰ ਬੱਤਾ ਜੀ, ਗਿਆਨਚੰਦ ਕਟਾਵਾ ਜੀ, ਨਰੇਸ਼ ਭਾਂਬਰੀ ਜੀ, ਐਡਵੋਕੇਟ ਸੰਜੇ ਭਸੀਨ ਜੀ, ਯਸ਼ਵੰਤ ਦਿਓਰਾ ਜੀ, ਪ੍ਰਿੰਸੀਪਲ ਸਤੀਸ਼ ਦੁਆ ਜੀ, ਪ੍ਰੇਮ ਵਿਨਾਇਕ ਜੀ, ਪ੍ਰੇਮ ਸਾਨੇਵਾਲ ਜੀ, ਸਪੈਸ਼ਲ ਆਏ ਨੇ ਜੀ, ਇਹਨਾਂ ਦਾ ਬਹੁਤ ਹੀ ਵੈਲਕਮ। ਹਰਜਿੰਦਰ ਮਨੋਚਾ ਜੀ, ਸਤੀਸ਼ ਸੋਭਨ ਜੀ, ਹਰਜਿੰਦਰ ਸਿੰਘ ਗੁੱਡੂ ਰਾਮਦੌਨ, ਬਹੁਤ ਬਹੁਤ ਸ਼ੁਕਰੀਆ ਜੀ। ਵਿੱਕੀ ਬਢੇਰਾ, ਹੰਸਰਾਜ ਵਿਰਾਨੀ ਜੀ, ਸਾਡੇ ਐਡਵੋਕੇਟ ਅਤੇ ਐਡਵਾਈਜ਼ਰ ਰਕੇਸ਼ ਸ਼ਾਹੀ ਜੀ ਅਤੇ ਸਾਡੇ ਪ੍ਰੈਸ ਕੋਆਰਡੀਨੇਟਰ ਰਾਜ ਮੰਡਲ ਜੀ, ਲਲਿਤ ਸੁੰਦਰ ਜੀ, ਅਸ਼ਵਨੀ ਬੱਤਾ ਜੀ ਅਤੇ ਹੋਰ ਸਾਰੇ ਵੀ ਮੈਂਬਰ ਜਿਹਨੇ ਜਿਹਨਾਂ ਨਾਮ ਮੈਂ ਨਹੀਂ ਲੈ ਸਕਿਆ, ਸਭ ਦਾ ਵੈਲਕਮ ਕਰਦਾ। ਮੈਡਮ ਗੁਰੂ ਭਾਟੀਆ ਜੀ ਅਤੇ ਇਹ ਸਾਰੇ ਮੈਂਬਰ ਦਾ ਅਸੀਂ ਬਹੁਤ ਵੈਲਕਮ ਕਰਦੇ ਔਰ ਚੀਮਾ ਸਾਹਿਬ ਜੀ, ਇਹਨਾਂ ਦਾ ਵੀ ਵੈਲਕਮ ਹੈ ਜੀ। ਅਤੇ ਮੈਂ ਸ਼ੁਰੂ ਜੀ ਦੱਸਦਾ ਕਿ ਜਿਹੜਾ ਅੱਜ ਸਾਡਾ ਅਸੀਂ ਫੰਕਸ਼ਨ ਕੀਤਾ, ਸਾਡਾ ਪੰਜਾਬ ਖੱਤਰੀ ਚੇਤਨਾ ਮੰਚ ਦਾ ਜਿਹੜਾ ਮੇਨ ਓਬਜੈਕਟ ਹੈ ਉਹ ਬੱਚਿਆਂ ਦੀ ਗਰੀਬਾਂ ਦੀ ਮਦਦ ਕਰਨਾ, ਭੋਜਨ ਦੀ ਵਿਵਸਥਾ ਕਰਨਾ, ਮੈਡੀਸਨ ਕਰਨਾ, ਅੱਜ ਉਹਦੇ ਵਿੱਚ ਹੀ ਜਿਹੜਾ ਮੇਰੇ ਫੰਕਸ਼ਨ ਰੱਖਿਆ ਗਿਆ ਅਤੇ ਵੀ ਦਾਦੀ ਬੱਚਿਆਂ ਨੂੰ ਆਉਣ ਵਾਲੀ ਜਿਹੜਾ ਟਾਈਮ ਆਪਣਾ ਸਰਦੀ ਦਾ ਆ ਰਿਹਾ ਹੈ ਤਾਂ ਪਹਿਲਾਂ ਹੀ ਮੂਲ ਪ੍ਰੋਵਾਈਡ ਕਰਦੇ ਦਿੰਦੇ ਦਾਦੀ ਬੱਚਿਆਂ ਨੂੰ ਕਿਸੇ ਕਿਸਮ ਦੀ ਪ੍ਰੋਬਲਮ ਨਾ ਆਵੇ। ਅਤੇ ਅੱਜ ਸਾਡੇ ਜਿਹੜੇ ਚੀਫ ਗੈਸਟ ਨੇ, ਮੈਂ ਹੁਣ ਮਦਲਾ ਸ਼ਾਹੀ ਜੀ ਅਤੇ ਸ਼ੋਭ ਦੇਰਾ ਜੀ ਔਰ ਆਪਣੇ ਜਿੰਦਰਪੁਰੀ ਜੀ ਨੂੰ ਰਿਕੁਐਸਟ ਕਰੂੰਗਾ ਵੀ ਉਹ ਆਪਣੇ ਅੱਜ ਉਹਨਾਂ ਨੂੰ ਫਾਰਮਲੀ ਵੈਲਕਮ ਕਰਨ। ਆਓ ਜੀ, ਵੈਲਕਮ ਯੂ ਸਰ। ਹੁਣ ਅਗਲੀ ਹੈ ਜੀ, ਸਭ ਤੋਂ ਪਹਿਲਾਂ ਆਪਾਂ